ਬਿਸਮਿਲ੍ਲਾਹਿਰਰਹਿਮਾਨਿਰਰਹੀਮ। अस्सलामु अलैकुम। जी आया ਨੂੰ ਰੈਕਸ ਕਿਚਨ ਵਿੱਚ ਸਾਰੇ ਦੋਸਤਾਂ ਨੂੰ ਖੁਸ਼ ਆਮਦੀਦ। ਰੈਕਸ ਕਿਚਨ ਵਿੱਚ ਅੱਜ ਅਸੀਂ ਸਵੀਟ ਡਿਸ਼ ਬਣਾਵਾਂਗੇ, ਮਿੱਠੀਆਂ ਸੇਵੀਆਂ। ਮਿੱਠੀਆਂ ਸੇਵੀਆਂ ਬਹੁਤ ਜਲਦੀ ਬਣ ਜਾਂਦੀਆਂ, ਬਿਲਕੁਲ ਆਸਾਨ ਰੈਸਪੀ ਹੈ ਅਤੇ ਸਵੀਟ ਡਿਸ਼ ਵਿੱਚ ਬੜੀ ਬਿਹਤਰੀਨ ਸ਼ਾਨਦਾਰ ਰੈਸਪੀ ਹੈ। ਇਹਨੂੰ ਬਣਾਉਣਾ ਬਹੁਤ ਆਸਾਨ ਹੈ। ਸਭ ਤੋਂ ਪਹਿਲੇ ਅਸੀਂ ਪੈਨ ਵਿੱਚ ਇੱਕ ਦੇਸੀ ਘਿਓ ਦਾ ਚਮਚ ਪਾਵਾਂਗੇ, ਉਹਨੂੰ ਗਰਮ ਕਰਾਂਗੇ। ਅਤੇ ਤਕਰੀਬਨ 100 ਗ੍ਰਾਮ ਬਰੀਕ ਸੇਵੀਆਂ ਇਹਦੇ 'ਚ ਪਾ ਕੇ ਭੁੰਨਾਂਗੇ। ਤਿੰਨ 4 ਮਿੰਟ ਦਰਮਿਆਨੀ ਅੱਗ 'ਤੇ ਅਸੀਂ ਸੇਵੀਆਂ ਨੂੰ ਭੁੰਨਣਾ ਅਤੇ ਨਾਲ ਨਾਲ ਹਿਲਾਉਂਦੇ ਰਹਿਣਾ ਤਾਂ ਕਿ ਸੇਵੀਆਂ ਥੱਲੇ ਸੜ ਨਾ ਜਾਣ। ਸੇਵੀਆਂ ਸਾਡੀਆਂ ਬਿਲਕੁਲ ਅੱਛੀ ਤਰ੍ਹਾਂ ਭੁੱਜ ਗਈਆਂ। ਹੁਣ ਅਸੀਂ 100 ਗ੍ਰਾਮ ਸੇਵੀਆਂ ਦੇ ਵਿੱਚ ਤਕਰੀਬਨ 100 ਗ੍ਰਾਮ ਪਾਣੀ ਪਾ ਦਿਆਂਗੇ। ਅਤੇ ਤਕਰੀਬਨ 100 ਗ੍ਰਾਮ ਹੀ ਚੀਨੀ ਸ਼ਾਮਿਲ ਕਰਕੇ ਮਜ਼ੀਦ ਪਕਾਉਣਾ ਸ਼ੁਰੂ ਕਰੋ। ਇਹਨੂੰ ਦਰਮਿਆਨੀ ਅੱਗ 'ਤੇ ਤੁਸੀਂ ਪਕਾਈ ਜਾਣਾ। ਚੀਨੀ ਆਹਿਸਤਾ ਆਹਿਸਤਾ ਪਾਣੀ ਛੱਲ ਹੋ ਜਾਏਗੀ। ਰੈਕਸ ਕਿਚਨ ਦੀ ਤਮਾਮ ਵੀਡੀਓਜ਼ ਨੂੰ ਤੁਸੀਂ YouTube ਦੇ ਨਾਲ ਨਾਲ ਫੇਸਬੁੱਕ 'ਤੇ ਵੀ ਦੇਖ ਸਕਦੇ ਹੋ। ਫੇਸਬੁੱਕ 'ਤੇ ਮੇਰਾ ਪੇਜ ਰੈਕਸ ਕਿਚਨ ਦੇ ਨਾਮ ਦਾ ਬਣਿਆ ਹੋਇਆ, ਤੁਸੀਂ ਉੱਥੇ ਵੀ ਸਾਰੀਆਂ ਵੀਡੀਓ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ। ਪਾਣੀ ਆਹਿਸਤਾ ਆਹਿਸਤਾ ਖੁਸ਼ਕ ਹੋਣਾ ਸ਼ੁਰੂ ਹੋ ਗਿਆ, ਸਾਡੀਆਂ ਸੇਵੀਆਂ ਵੀ ਗਲਣੀਆਂ ਸ਼ੁਰੂ ਹੋ ਗਈਆਂ। ਸੇਵੀਆਂ ਦਾ ਪਾਣੀ ਤਕਰੀਬਨ ਖੁਸ਼ਕ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਬਦਾਮ, ਕਿਸ਼ਮਿਸ਼, ਖੋਪਰਾ ਵਗੈਰਾ ਬਾਰੀਕ ਕੱਟ ਕੇ ਉਹ ਸ਼ਾਮਿਲ ਕਰ ਦਿੰਦੇ ਹਾਂ। ਸੇਵੀਆਂ ਦਾ ਪਾਣੀ ਖੁਸ਼ਕ ਹੋ ਗਿਆ ਅਤੇ ਅਸੀਂ ਇਹਨੂੰ ਦਮ ਲਾ ਦਿੰਦੇ ਹਾਂ। ਇਸ ਤਰ੍ਹਾਂ ਕੱਪੜਾ ਉੱਤੇ ਰੱਖ ਕੇ ਢੱਕਣ ਦੇ ਦਿਓ ਅਤੇ ਤਕਰੀਬਨ 5 ਮਿੰਟ ਇਹਨੂੰ ਇਸ ਤਰ੍ਹਾਂ ਹੀ ਪਿਆ ਰਹਿਣ ਦੇਣਾ ਅਤੇ ਚੁੱਲ੍ਹਾ ਬੰਦ ਕਰ ਦੇਣਾ। ਤਕਰੀਬਨ 5 ਮਿੰਟ ਹੋ ਗਏ, ਚੈੱਕ ਕਰਦੇ ਹਾਂ। ਸੇਵੀਆਂ ਸਾਡੀਆਂ ਬਿਲਕੁਲ ਤਿਆਰ ਹੋ ਗਈਆਂ। ਇਹਨੂੰ ਡਿਸ਼ ਆਊਟ ਕਰ ਲੈਂਦੇ ਹਾਂ। ਅੱਛਾ, ਜਿਹੜੇ ਦੋਸਤਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਇਹਦੇ 'ਤੇ ਮਜ਼ੀਦ ਥੋੜ੍ਹਾ ਜਿਹਾ ਬਾਦਾਮ ਅਤੇ ਖੋਪਰਾ ਗਾਰਨਿਸ਼ ਕਰ ਦਿੰਦੇ ਹਾਂ। ਅਤੇ ਵੀਡੀਓ ਅੱਛੀ ਲੱਗੇ ਤਾਂ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਵੀਡੀਓ ਦੇਖਣ ਦਾ ਬਹੁਤ ਸ਼ੁਕਰੀਆ। अस्सलाम वालेकुम।